ਅਕਾਲ ਪੁਰਖ ਦੀ ਦੇਣ ਦੇਖੋ, ਪੰਛੀ ਵੀ ਦੇਖੋ ਉੱਡ ਉੱਡ ਕੇ ਬਾਹਰ ਆਉਂਦੇ, ਅੱਗੇ ਏਦਾਂ ਦਾ ਨਜ਼ਾਰਾ ਕਦੀ ਜ਼ਿੰਦਗੀ 'ਚ ਨਾ ਦੇਖਿਆ ਹੀ ਨਾ ਦੇਖਿਆ। ਜਿੱਥੇ ਕੋਰੋਨਾ ਵਾਇਰਸ ਕਰਕੇ ਦੁਨੀਆ ਭਰ ਵਿੱਚ ਮੌਤਾਂ ਹੋ ਰਹੀਆਂ ਨੇ, ਉੱਥੇ ਇਹ ਵੀ ਆਖ ਸਕਦੇ ਹਾਂ ਕਿ ਅਜਿਹਾ ਕਰਕੇ ਪਰਮਾਤਮਾ ਨੇ ਇਨਸਾਨ ਨੂੰ ਉਸ ਦੀ ਔਕਾਤ ਦਿਖਾਈ ਹੈ। ਕੁਦਰਤ ਨਾਲ ਛੇੜਛਾੜ ਕਰਕੇ ਜੋ ਵਾਤਾਵਰਨ ਵਿੱਚ ਇਨਸਾਨ ਨੇ ਵਿਗਾੜ ਪੈਦਾ ਕੀਤਾ ਸੀ, ਪਰ ਕੋਰੋਨਾ ਕਰਕੇ ਜੋ ਦੁਨੀਆ ਨੂੰ ਠੱਲ ਪਈ ਹੈ, ਆਵਾਜਾਈ ਰੁਕੀ ਹੈ, ਲੋਕਾਂ ਦਾ ਘਰਾਂ 'ਚੋਂ ਬਾਹਰ ਨਿਕਲਣਾ ਬੰਦ ਹੋਇਆ, ਉਸਨੇ ਵਾਤਾਵਰਨ ਨੂੰ ਸਾਫ਼ ਕਰ ਦਿੱਤਾ। ਤਾਜ਼ੀਆਂ ਤਸਵੀਰਾਂ ਪੰਜਾਬ ਤੋਂ ਨੇ, ਜਿੱਥੇ ਜਲੰਧਰ ਤੋਂ ਕੁਝ ਤਸਵੀਰਾਂ ਆਈਆਂ ਨੇ ਜਿਨ੍ਹਾਂ ਵਿੱਚ ਪਹਾੜਾਂ 'ਤੇ ਪਈ ਬਰਫ਼ ਸਾਫ਼ ਦਿਖਾਈ ਦੇ ਰਹੀ ਹੈ। ਲੋਕ ਕੋਠਿਆਂ 'ਤੇ ਚੜ੍ਹ ਕੇ ਇਹਨਾਂ ਪਹਾੜਾਂ 'ਤੇ ਪਈ ਬਰਫ਼ ਨੂੰ ਦੇਖ ਰਹੇ ਨੇ। ਪੁਰਖ ਦੀ ਦੇਣ ਦੇਖੋ, ਪੰਛੀ ਵੀ ਦੇਖੋ ਉੱਡ ਉੱਡ ਕੇ ਬਾਹਰ ਆਉਂਦੇ, ਅੱਗੇ ਏਦਾਂ ਦਾ ਨਜ਼ਾਰਾ ਕਦੀ ਜ਼ਿੰਦਗੀ 'ਚ ਨਾ ਦੇਖਿਆ ਹੀ ਨਾ ਦੇਖਿਆ। ਕਿਹਾ ਜਾ ਸਕਦਾ ਹੈ ਕਿ ਕੁਦਰਤ ਨੇ ਇਨਸਾਨ ਨੂੰ ਕੋਰੋਨਾ ਦੇ ਸੰਕੇਤ ਵਜੋਂ ਸਬਕ ਦਿੱਤਾ ਹੈ ਕਿ ਇਨਸਾਨ ਜੇਕਰ ਇਨਸਾਨ ਹੀ ਬਣਿਆ ਰਹੇ ਤਾਂ ਚੰਗਾ ਹੈ, ਰੱਬ ਬਣਨ ਦੀ ਕੋਸ਼ਿਸ਼ ਨਾ ਕਰੇ। ਕੁਦਰਤ ਦਾ ਇਹ ਨਜ਼ਾਰਾ ਸ਼ਾਇਦ ਹੀ ਲੋਕਾਂ ਨੇ ਪਹਿਲਾਂ ਦੇਖਿਆ ਹੋਣਾ। ਦੁਨੀਆ ਭਰ ਵਿੱਚ ਕੋਰੋਨਾ ਕਰਕੇ ਜੋ ਬੰਦ ਪਿਆ, ਉਸਨੇ ਕੁਦਰਤ ਨੂੰ ਦੁਬਾਰਾ ਆਪਣੇ ਰੰਗ ਵਿੱਚ ਆਉਣ ਲਈ ਸਮਾਂ ਦਿੱਤਾ, ਅਤੇ ਇਸ ਤਰ੍ਹਾਂ ਕੁਦਰਤ ਆਪਣਾ ਰੰਗ ਦਿਖਾ ਰਹੀ ਹੈ।